ਇਹਨਾਂ ਦਾ ਹੈ ਪੋਲੀਟੀਕਲ ਸਾਇੰਸ, ਫਿਜ਼ੀਕਲ ਐਜੂਕੇਸ਼ਨ ਔਰ ਪੰਜਾਬੀ, ਤਿੰਨੇ ਪੀਆਂ ਹੀ ਹਨ, ਔਰ ਚੌਥਾ ਹੈ ਐਮਏ ਹਿਸਟਰੀ। ਇੱਥੇ ਲਿਖ ਲੈਂਦੇ ਹਾਂ, ਥੋੜ੍ਹਾ ਜਿਹਾ ਕੰਪਲੈਕਸ ਕੇਸ ਹੈ, ਚੰਗੀ ਤਰ੍ਹਾਂ ਸਮਝਣਾ ਪਏਗਾ। ਐਮਏ ਹੈਗੀ ਤੁਹਾਡੀ ਹਿਸਟਰੀ, ਔਰ ਇਹ ਤੁਸੀਂ ਪੋਲੀਟੀਕਲ ਸਾਇੰਸ, ਪੰਜਾਬੀ ਔਰ ਫਿਜ਼ੀਕਲ ਐਜੂਕੇਸ਼ਨ। ਮੈਨੂੰ ਇਹ ਨਹੀਂ ਪਤਾ ਕਿ ਹਿਸਟਰੀ ਇਸ ਤਰ੍ਹਾਂ ਤੁਸੀਂ ਕਿੱਦਾਂ ਕੀਤੀ ਹੈ। ਚਲੋ ਕਰ ਲਈ ਹੈ, ਇਟਸ ਓਕੇ। ਤੁਹਾਨੂੰ ਹਿਸਟਰੀ ਦਾ ਫਾਇਦਾ ਚਲੋ ਉਹਦੇ ਵਿੱਚ ਹੈ। ਹੁਣ ਇਹ ਹੈ ਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਉਹ ਇੱਕ ਸਬਜੈਕਟ ਤੁਸੀਂ ਪੜ੍ਹਿਆ ਹੋਇਆ ਹੈ ਤਾਂ ਤੁਹਾਨੂੰ SST ਦਿੰਦੀ ਹੈ। ਓਕੇ, ਤੁਹਾਡਾ ਨਵਾਂ ਕੇਸ ਹੈ, ਬਿਲਕੁਲ ਨਵਾਂ ਕੇਸ ਹੈ, ਵੀਡੀਓ ਕੋਈ ਨਹੀਂ ਪਿਆ। ਇਹਨਾਂ ਨੇ ਪੋਲੀਟੀਕਲ ਸਾਇੰਸ ਕੀਤੀ ਹੈ, ਲੇਕਿਨ ਜੋ NCTE ਹੈ ਉਹ 13 ਸੋਸ਼ਲ ਸਾਇੰਸਿਸ ਦਿੰਦੀ ਹੈ, ਔਰ ਪੰਜਾਬ ਗਵਰਨਮੈਂਟ 7 ਸੋਸ਼ਲ ਸਾਇੰਸਿਸ ਦਿੰਦੀ ਹੈ, ਔਰ ਸਕੂਲ ਸਬਜੈਕਟ 4 ਨੇ। ਇਹਨਾਂ ਦੇ ਪੋਲੀਟੀਕਲ ਸਾਇੰਸ, ਹਿਸਟਰੀ ਦੋਨੇ ਸਕੂਲ ਸਬਜੈਕਟ 'ਚ ਆ ਰਹੇ ਨੇ, ਬੈਸਟ ਗੱਲ ਹੈ। ਲੇਕਿਨ ਗ੍ਰੈਜੂਏਸ਼ਨ ਵਿੱਚ ਪੋਲੀਟੀਕਲ ਸਾਇੰਸ ਇੱਕ ਪੜ੍ਹਿਆ ਹੋਇਆ ਹੈ, ਦੂਸਰਾ MA ਕੀਤੀ ਹੋਈ ਹੈ। ਹੁਣ ਇਹ ਪ੍ਰੋਬੇਬਿਲਿਟੀ ਹੈ ਕਿ ਜਦੋਂ ਪੰਜਾਬ ਗਵਰਨਮੈਂਟ ਪੋਸਟਾਂ ਕੱਢਦੀਆਂ ਹੈ SST ਦੀ, ਨੋਰਮਲੀ ਇਹ ਕਿਹਾ ਜਾਂਦਾ ਹੈ ਗ੍ਰੈਜੂਏਸ਼ਨ ਲੈਵਲ ਤੱਕ 2 ਸਬਜੈਕਟ ਪੜ੍ਹੇ ਹੋਣ, ਪਰ ਤੁਸੀਂ ਇੱਕ ਸਬਜੈਕਟ ਪੋਸਟ ਗ੍ਰੈਜੂਏਸ਼ਨ 'ਚ ਪੜ੍ਹਿਆ ਹੋਇਆ ਹੈ। ਸੋ ਇਹ ਪ੍ਰੋਬੇਬਿਲਿਟੀ ਹੈ ਕਿ ਉਦੋਂ ਇਹ ਐਲੀਜੀਬਿਲਿਟੀ ਬਣਦੀ ਹੋਵੇ, ਨਾ ਬਣਦੀ ਹੋਵੇ। ਲੇਕਿਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਰਿਲੈਕਸ ਹੈ, ਉਹ ਤੁਹਾਨੂੰ ਪੋਲੀਟੀਕਲ ਸਾਇੰਸ ਨਾਲ ਹੀ SST ਦੇ ਦੇਗੀ, ਔਰ ਪੋਲੀਟੀਕਲ ਸਾਇੰਸ ਦੇ ਹਿਸਟਰੀ ਨਾਲ ਵੀ ਉਹ ਸੈਟਿਸਫਾਈ ਹੈ। ਜੇ ਇਕੱਲੀ ਹਿਸਟਰੀ MA ਕੀਤੀ ਹੁੰਦੀ ਤਾਂ ਵੀ ਉਹਨੇ SST ਤੁਹਾਨੂੰ ਐਡੀਸ਼ਨਲ ਵੀ ਕਰਾ ਦੇਣਾ ਸੀ, ਲੇਕਿਨ ਤੁਸੀਂ ਤਾਂ BEd ਵਿੱਚ ਕਰਨਾ ਹੈ। ਸੋ ਤੁਹਾਨੂੰ SST ਕਰ ਲੈਣਾ ਚਾਹੀਦਾ ਹੈ। ਕਾਰਨ ਇਹ ਹੈ ਕਿ ਤੁਸੀਂ MA ਹਿਸਟਰੀ ਕੀਤੀ ਹੈ। ਜੇਕਰ ਤੁਹਾਨੂੰ ਐਡੀਸ਼ਨਲ ਪੇਪਰ ਦੇ ਸਕਦੇ ਹੋ ਸਿਕਿਉਰ ਹੋਣ ਲਈ, ਇਹ ਕੋਈ ਫਾਈਨਲ ਹਜੇ ਜੋ ਐਡਵਰਟਾਈਜ਼ਮੈਂਟ ਪਿਛਲੀਆਂ ਦਾ ਐਨਾਲਿਸਿਸ ਕੀਤਾ ਹੈ, ਉਹ ਤਾਂ ਮੈਂ ਸਟੱਡੀ ਨਹੀਂ ਕੀਤਾ, ਲੇਕਿਨ ਉੱਥੇ ਲਿਖਿਆ ਹੁੰਦਾ ਹੈ ਕਿ ਗ੍ਰੈਜੂਏਸ਼ਨ 'ਚ 2 ਸਬਜੈਕਟ ਸਾਇੰਸ ਪੜ੍ਹੀਆਂ ਹੋਣ, ਸੋਸ਼ਲ ਸਾਇੰਸ। ਤੁਸੀਂ ਗ੍ਰੈਜੂਏਸ਼ਨ 'ਚ ਇੱਕ ਹੀ ਪੜ੍ਹੀ ਹੈ, ਪੋਸਟ ਗ੍ਰੈਜੂਏਸ਼ਨ 'ਚ ਦੂਜੀ ਪੜ੍ਹੀ ਹੈ, ਔਰ ਦੂਸਰੀ ਵਧੀਆ ਗੱਲ ਇਹ ਹੈ ਕਿ ਤੁਸੀਂ ਇਹਦੇ ਵਿੱਚ ਪੋਲੀਟੀਕਲ ਸਾਇੰਸ ਹੈ, ਇੱਥੇ ਹਿਸਟਰੀ ਹੈ। ਹਿਸਟਰੀ ਦਾ ਤੁਹਾਨੂੰ ਫਾਇਦਾ ਇਹ ਹੈ ਕਿ CBSE ਜਿਹੜੇ ਸਕੂਲ ਨੇ ਉਹਨਾਂ ਵਿੱਚ ਗਵਰਨਮੈਂਟ ਜੋਬ ਨਿਕਲਦੀ ਹੈ, ਤਾਂ ਹਿਸਟਰੀ ਉਹ ਜ਼ਰੂਰ ਮੰਗਦੇ ਨੇ, ਜੋਗ੍ਰਾਫੀ ਜਾਂ ਹਿਸਟਰੀ ਉਹ ਤੁਸੀਂ ਲਈ ਹੋਈ ਹੈ। ਪਰ ਇੱਕ ਸੁਜੈਸ਼ਨ ਹੈ, ਜ਼ਿਆਦਾ ਸੇਫ ਹੋਣ ਲਈ ਜਾਂ ਦੁਬਾਰਾ ਤੋਂ ਮੈਨੂੰ ਕੁਸ਼ਚਨ ਪੁੱਛ ਲਈਓ ਕਿ ਮੈਂ ਹਿਸਟਰੀ ਦਾ ਉਹ ਦਵਾਂ ਕਿ ਨਹੀਂ ਦਵਾਂ। ਵੈਸੇ ਮੈਂ ਸੇਫ ਸਾਈਡ ਦੱਸਣ ਲੱਗਾ, ਪੰਜਾਬੀ ਯੂਨੀਵਰਸਿਟੀ ਪਟਿਆਲਾ BEd ਦੇ ਨਾਲ ਨਾਲ ਤੁਹਾਨੂੰ BA ਦਾ ਐਡੀਸ਼ਨਲ ਪੇਪਰ ਕਰਵਾ ਰਹੀ ਹੈ। ਨੀਚੇ ਲਿੰਕ ਦਿੱਤੇ ਗਏ ਹੋਣਗੇ, ਹੁਣੇ ਵੀਡੀਓ ਜਾਰੀ ਕੀਤੀਆਂ ਨੇ ਮੈਂ, ਤੁਸੀਂ ਉਹਨਾਂ 'ਚ ਦੇਖ ਸਕਦੇ ਹੋ, ਡੇਟ ਵੀ ਉਸਦੀ ਆਉਣ ਵਾਲੀ ਹੈ। ਅਤੇ ਹਿਸਟਰੀ ਦਾ ਤੁਸੀਂ BA ਦਾ ਪੇਪਰ ਦੇ ਦੇਣਾ ਚਾਹੀਦਾ ਹੈ, ਉਸ ਦਿਨ ਫਾਇਦੇ ਤੁਹਾਨੂੰ ਕਿੰਨੇ ਜ਼ਿਆਦਾ ਫਾਇਦੇ ਹੋਣਗੇ। ਇੱਕ ਤਾਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲਾਂ ਵਿੱਚ SST ਲਈ ਐਲੀਜੀਬਲ ਹੋ ਗਏ। ਦੂਸਰਾ, ਤੁਸੀਂ MA ਹਿਸਟਰੀ ਕੀਤੀ ਹੋਈ ਹੈ, ਔਰ ਜੇ ਬਾਅਦ 'ਚ ਐਡੀਸ਼ਨਲ ਹਿਸਟਰੀ ਕਰ ਲੈਂਦੇ ਹੋ, PGT ਹਿਸਟਰੀ ਲਈ ਐਲੀਜੀਬਲ ਬਣ ਜਾਂਦੇ ਹੋ। ਇਹ PGT ਲਈ ਬਾਅਦ ਵਿੱਚ ਉਹ BEd ਦਾ ਕਰਨਾ ਪੈਣਾ ਹੈ। ਤੀਸਰਾ, ਤੁਸੀਂ ਇਹ ਕਰਨ ਦੇ ਨਾਲ ਹਿਸਟਰੀ ਦਾ ਦੇਣ ਲੱਗਾ, CBSE ਦੇ ਕੇਂਦਰੀ ਵਿਦਿਆਲਿਆ ਨੇ, ਸੈਂਟਰ ਬੋਰਡ ਦੇ ਜਿੰਨੇ ਵੀ ਸਕੂਲ ਨੇ ਗਵਰਨਮੈਂਟ ਜੋਬ ਨਿਕਲਦੀ ਆ, ਉਹਦੇ ਲਈ ਐਲੀਜੀਬਲ ਬਣ ਜਾਓਗੇ। ਦੈਟ ਇਜ਼ ਵਾਈ ਤੁਹਾਨੂੰ SST ਨਾਲ ਲੈ ਕੇ ਹਿਸਟਰੀ ਦਾ ਐਡੀਸ਼ਨਲ ਦੇ ਹੀ ਦੇਣਾ ਚਾਹੀਦਾ ਹੈ, ਅਦਰਵਾਈਜ਼ ਥੋੜ੍ਹੀ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਡੇਟ ਅਜੇ ਹੈ ਜਦ ਤੱਕ ਮੈਂ ਨਵਾਂ ਐਨਾਲਿਸਿਸ ਨਾ ਕਰ ਲਵਾਂ। ਤਾਂ ਹਿਸਟਰੀ ਦੇ ਨਾਲ ਤੁਹਾਨੂੰ SST ਦੇ ਨਾਲ ਪੰਜਾਬੀ ਨੂੰ ਪ੍ਰੈਫਰ ਇਸ ਲਈ ਕਰਨਾ ਚਾਹੀਦਾ ਹੈ ਕਿਉਂਕਿ ਪੰਜਾਬੀ ਸਿੱਧਾ TGT ਹੈ, ਜੋਬ ਪੰਜਾਬ ਵਿੱਚ ਇਹਦੀਆਂ ਜ਼ਿਆਦਾ ਨਿਕਲਦੀਆਂ ਹਨ, ਫਿਜ਼ੀਕਲ ਐਜੂਕੇਸ਼ਨ ਦੀਆਂ ਘੱਟ ਨਿਕਲਦੀਆਂ ਹਨ, ਔਰ ਜੇ ਤੁਸੀਂ ਪੰਜਾਬੀ MA ਕਰਦੇ ਹੋ ਤਾਂ PGT ਲਈ ਵੀ ਐਲੀਜੀਬਲ ਬਣ ਜਾਂਦੇ ਹੋ। ਤੀਸਰੀ ਗੱਲ, ਜੇਕਰ ਤੁਹਾਡੀ ਨੌਲੇਜ, ਇੰਟਰਸਟ ਅਤੇ ਗ੍ਰੈਜੂਏਸ਼ਨ 'ਚੋਂ ਸਕੋਰ ਫਿਜ਼ੀਕਲ 'ਚੋਂ ਜ਼ਿਆਦਾ ਬਣ ਗਿਆ, ਤੁਹਾਡਾ ਬਹੁਤ ਜ਼ਿਆਦਾ ਸ਼ੌਂਕ ਹੈ ਇੱਧਰ, ਹੈ ਨਾ, ਜਿਹੜਾ ਸਿਲੈਕਸ਼ਨ ਟੈਸਟ ਹੋਣਾ ਹੈ ਇਸ ਲਈ ਹੈ ਇਹ ਬਹੁਤ, ਇਹ ਸਭ ਪਿਛਲੀਆਂ ਇਨਫੋਰਮੇਸ਼ਨ ਨੂੰ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਿਲੈਕਸ਼ਨ ਟੈਸਟ ਵਿੱਚ ਜ਼ੋਰ ਪੂਰਾ ਲੱਗਣਾ ਹੈ, ਔਰ ਕਈ ਵਾਰ ਤਾਂ ਉਸੇ ਦੇ ਮਾਰਕਸ ਗਿਣੇ ਜਾਂਦੇ ਹਨ, ਨਾਲ ਟੈਟ ਦੇ ਮਾਰਕਸ ਗਿਣੇ ਜਾਂਦੇ ਹਨ, ਕਈ ਵਾਰ ਸਿਲੈਕਸ਼ਨ ਟੈਸਟ ਤਾਂ ਗਿਣੇ ਹੀ ਜਾਣੇ ਆ। 2015 ਵਿੱਚ ਦੋਨੋਂ ਗਿਣੇ ਗਏ ਸੀ, 2022 ਦੇ ਵਿੱਚ ਸਿਰਫ ਇੱਕ ਗਿਣਿਆ ਗਿਆ ਸੀ। ਸੋ ਜਿਹਦੇ 'ਚ ਨੌਲੇਜ ਜ਼ਿਆਦਾ ਹੈ, ਸਿਲੈਕਸ਼ਨ ਟੈਸਟ 'ਚੋਂ ਜ਼ਿਆਦਾ ਸਕੋਰ ਕਰ ਸਕੋ, ਉਹ ਤੁਹਾਨੂੰ ਜ਼ਰੂਰ ਓਪਟ ਕਰਨਾ ਚਾਹੀਦਾ ਹੈ, ਅਤੇ ਹੁਣ ਤੋਂ ਹੀ ਤਿਆਰੀ ਮਾਸਟਰ ਕੇਡਰ ਦੀ ਉਸ ਤਰ੍ਹਾਂ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਸ ਤੋਂ ਇਲਾਵਾ ਹੋਰ ਕੋਈ ਕੁਸ਼ਚਨ ਹੋਵੇ ਪੁੱਛ ਸਕਦੇ ਹੋ। ਥੈਂਕ ਯੂ ਡਾਕਟਰ ਧੀਰ ਸਿੰਘ, ਲਰਨ ਟੂ ਐਕਚੁਲਾਈਜ਼।